का खालसा वाहिगुरु जी की फतेह। अज वीरां नाल असी गल कराउण जा रहे हैं सुभाष लहोत्रा जी, वार्ड नंबर 13 दे नौजवान, जिहड़े पिछले काफ़ी समय तो ये वार्ड नंबर 13 विच सेवावां दिंदे आ रहे हैं। वार्ड नंबर 13 दे प्रधान भी रहे हैं, कांग्रेस च भी इन्होंने पिछला काफ़ी करीब 30-35 साल इन्होंने काम किया, हुण भी लगातार काम करते करते अज आना पोजिशन है कि वार्ड के जेडे वीर है वो इन्हों बहुत ज़्यादा प्यार करते हैं। तो अज वीर असी वीर की इंट्रोडक्शन करावे भी इदा के जेडे यंगमैन वीर जे अगे आने तो जोड़ा अपने समाज में बहुत ही जड़े काम रेंदे हजे करने वाले वो जी जनरेशन यंगमैन की है वो ही फास्ट तरीके चलते है तो उन्होंने मौका भी देना चाहिए। तो अज असी ये वीर इस करके वीर मिला जा रहे हैं भी इदा दिया वीर की जे आप सपोर्ट करिए तो जोड़ा आने वाला टाइम है साढ़े देश का तो वह बड़ा एक भले का हो सकता कि नवी जनरेशन है जी यही गांह जी देश में महलिया जोड़ा देश भी महलिया तो ही स्टार्ट हों जे आप महलिया छोटिया सोसायटिया जे आप इनू उभारा तो वो नेता निकल के अगे जाते हैं। तो आओ अज असी थोड़ी गल करा जा रहे सुभाष डलहोत्रा जी। सुभाष जी प्यार भरी सत श्री अकाल। सत श्री अकाल जी। ते साड्या वीरां नूं स्रोतियां नूं तुसीं अज मिलण आयो ते तुसीं किन्ने क साल होए तुहानूं काम करदिआं नूं, हुण तुसीं बीजेपी भी ज्वाइन कर लई है ना, पहला तुसीं कांग्रेस विच ही उधर सेवावां बड़ी देर दित्तियां, हुण तुसीं बीजेपी विच सेवावां देण वास्ते आयो, ये तुहाडा मन किदां की होया कि मैं बीजेपी च जाके ज्यादा होर बेहतर काम कर सकदा हां, ते इहदे की कारण होए है कि जां तुहानूं कोई टिकट वगैरह की कोई ऑफर आई है जां किवें, जां तुहाडे मन विच सेवा दा बुलबुला की है वो असी वीरां नाल अज सांझा करना। सुभाष डलहोत्रा जी, सब तो पहला तो लाइव पंजाब न्यूज और साडे कंडी भाजी का बहुत बहुत धन्यवाद जो कि मेरी आवाज़ लोगों तक पहुँचा रहे हैं। सर जी मैं थोड़े नाल भी काफ़ी समय तक जुड़िया हुआ, 9th क्लास तो ही मैं जी वेलफेयर के काम शुरू कर दिते सी, 9th क्लास तो असी लोग भलाई के काम शुरू कर दिते, काफ़ी सोसायटियाँ बनाईया, रामलीला करते रहे असी, और ईवन इतों तक कि असी सोसायटी बनाई हुई सी जिवें किसी गरीब कुड़ी का विआह होना तो असी उत्ते वेटर वगैरह नहीं लगा देना, असी आप खुद काम कर दे, उत्ते आप जाके असी काम करना, वेटर नहीं लगा देंदे सी, जिन्ने जोगे होंदे सी असी सारी एक सोसायटी बनाई हुई सी जिहड़े कि आपां लोकां दे विच विचरदे सी। और सर जिथे तक कांग्रेस दे विच मैं सर पूरे 30 साल जिहड़ी अपनी सेवा दित्ती है और उहदे विच मैं अलग अलग अहुदिआं ते भी रहा, वार्ड प्रधान रहा हां और इस टाइम मैं जनरल सैकटरी भी रहा, लास्ट समय जिहड़ा है मैं वाइस प्रैजीडेंट जिहड़ा डिस्ट्रिक्ट कांग्रेस कमेटी दे विच भी रहा हां। पर पार्टी जिहड़ी है पार्टी ने सानूं जिद्दां कि टिशू पेपर वांगू यूज किया, मुड़ के एक देखो नौजवान जिहड़े है उन्होंने भी मौका मिलना चाहिए लेकिन पार्टी ने सानूं मौका नहीं दिता, अगे वधण नूं सानूं उही दरियां विछाण जोगे रह गए। हर बंदे दी समय ते आके एक समय सीमा हुंदी है कि उन्हूं मौका मिलना चाहिए, सो पार्टी ने मौका नहीं दिता। सो पिछला जिहड़ा कारपोरेशन का इलैक्शन सीगा जिवें कि मैं अपनी वार्ड दे विच बहुत सारे काम करदा आ, कोई सीवरेज की समस्या, किसी नूं लाइट दी, किसी दी मर्ग हुंदी है, किसी नूं कोई जरूरत पैंदी है ते असीं मौके ते, तो पिछली बार ही मैनूं लोगां ने कहा कि कारपोरेशन का तूं इलैक्शन लड़, लेकिन मेरी कोई जानी कि इस लाइन दे विच आउण दी कोई भी मंशा नहीं सी कि मैं नहीं इस लाइन विच आउणा चाहुंदा सीगा। सो आपां फिर अपना दूसरा कैंडीडेट उन्हां दी हैल्प कीती और बहुत वधिया वोटां दे नाल आपां उन्हां नूं जिताया, लेकिन कारण की हुंदा है कैंडीडेट जिहड़े आ उह इलैक्शन जित्तण तों बाद ये बिजनेसमैन हुंदे आ, सारे बिजनेसमैन जिहड़े आ टिकटां लै लैंदे आ, टिकटां लैण वेले आ जांदे, उस तों बाद उह अपने कम्मां कारां च रुझ जांदे आ, उस तो बाद लोगों की कोई सार नहीं लेंदे। हुण इस टाइम वार्ड नंबर जी 13 आ उहदे विच मेन जी प्रॉब्लम चल रही है सीवरेज की चल रही है तो गंदे पानी की प्रॉब्लम चल रही है, लेकिन जिहदा
ਮੌਜੂਦਾ ਕੌਂਸਲਰ ਹੈ ਜਾਂ ਕੋਈ ਹੋਰ ਕੌਂਸਲਰ ਬਣਨਾ ਚਾਹੁੰਦੇ ਹੈ ਸੱਤਾਧਾਰੀ ਪਾਰਟੀਆਂ ਦਾ, ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਸਿਰਫ ਹਰ ਬੰਦੇ ਨੂੰ ਇਹ ਹੁੰਦਾ ਕਿ ਮੈਂ ਸੱਤਾ ਦੇ ਵਿੱਚ ਆਵਾਂ, ਜੇ ਮੇਰੀਆਂ 10 ਬਿਲਡਿੰਗਾਂ ਤਾਂ ਉਹਨੂੰ ਮੈਂ 15 ਕਰ ਲਵਾਂ, ਜੇ ਮੇਰੇ 2 ਪਲਾਟ ਆ ਤਾਂ ਉਹਨੂੰ ਮੈਂ 10 ਕਰ ਲਵਾਂ। ਗਰੀਬ ਲੋਕਾਂ ਵਾਸਤੇ ਕੁਛ ਨਹੀਂ ਸੋਚਦਾ, ਲੇਕਿਨ ਜਿਹੜੇ ਅਸੀਂ ਹਾਂ, ਨਾ ਤਾਂ ਜੀ ਸਾਡਾ ਕੋਈ ਬਿਜ਼ਨਸ ਹੈ, ਨਾ ਕੋਈ ਸਾਡਾ ਸ਼ੋਅਰੂਮ ਹੈ, ਸਿਰਫ ਮੇਰੇ ਅੰਦਰ ਜਿਹੜੀ ਸੇਵਾ ਕਰਨ ਦੀ ਭਾਵਨਾ, ਇਸ ਕਰਕੇ ਮੈਂ ਇਸ ਫੀਲਡ ਦੇ ਵਿੱਚ ਆਇਆ। ਉਹ ਜਿਹੜੀ ਬੀਜੇਪੀ ਪਾਰਟੀ ਹੈ, ਬੀਜੇਪੀ ਪਾਰਟੀ ਹੈ ਜਿਹੜੀ, ਉਹਦੇ ਵਿੱਚ ਫਿਊਚਰ ਹੈ, ਕਿਉਂਕਿ ਉਹ ਨੌਜਵਾਨਾਂ ਨੂੰ ਅੱਗੇ ਨਿਕਲਣ ਦਾ ਮੌਕਾ ਦਿੰਦੇ ਆ। ਔਰ ਜਿਹੜੇ ਮਨੋਰੰਜਨ ਕਾਲੀਆ ਸਾਹਿਬ ਹੈ, ਉਹਨਾਂ ਨੇ ਮੈਨੂੰ ਇਸ ਵਾਰ ਵਾਰਡ ਨੰਬਰ 13 ਦੇ ਵਿੱਚੋਂ ਸੇਵਾ ਕਰਨ ਦਾ ਜਿਹੜਾ ਮੌਕਾ ਉਹ ਦਿੱਤਾ ਹੈ, ਇਸ ਲਈ ਮੈਂ ਉਹਨਾਂ ਦਾ ਆਭਾਰੀ ਹਾਂ। ਤੁਸੀਂ ਬੀਜੇਪੀ ਜਿਹੜੀ ਸੁਭਾਸ਼ ਜੀ, ਇਹ ਕਦੋਂ ਜੁਆਇਨ ਕੀਤੀ ਹੈ, ਕਿੰਨੀ ਦੇਰ ਹੋਈ ਜੁਆਇਨ ਕੀਤਾ? ਸਰ ਮੈਂ 6 ਜਨਵਰੀ 2023, ਜਸਟ ਥੋੜ੍ਹੇ ਦਿਨ ਹੀ ਹੋਏ ਆ, 6 ਜਨਵਰੀ ਵਾਲੇ ਦਿਨ ਮੈਂ ਬੀਜੇਪੀ ਜੁਆਇਨ ਕੀਤੀ ਹੈ। ਮਤਲਬ ਤੁਸੀਂ ਸੁਭਾਸ਼ ਜੀ ਨੇ ਨਵੇਂ ਸਾਲ ਵਿੱਚ ਬੀਜੇਪੀ ਜੁਆਇਨ ਕੀਤੀ ਹੈ ਕਿ ਮੈਂ ਇਸ ਸਾਲ ਵਿੱਚ ਮੈਂ ਇੱਦਾਂ ਦਾ ਕੁਛ ਕਰਾਂ ਕਿ ਜਿਹੜਾ ਮੇਰਾ ਸਾਲ ਜਿਹੜਾ ਚੜ੍ਹਦੀ ਕਲਾ 'ਚ ਰਹੇ। ਤੁਸੀਂ ਬੀਜੇਪੀ ਜੁਆਇਨ ਕੀਤੀ ਆ, ਤੁਸੀਂ ਕਾਂਗਰਸ 'ਚ ਵੀ 30 ਸਾਲ ਦੇ ਕਰੀਬ ਸੇਵਾ ਨਿਭਾਈ ਹੈ, ਅਤੇ ਤੁਸੀਂ ਬੀਜੇਪੀ ਵਿੱਚ ਜਿੱਦਾਂ ਹੁਣ ਆ ਗਏ ਹੋ, ਅਤੇ ਤੁਹਾਡਾ ਮਨ ਕਿੱਦਾਂ ਉਬਾਲਾ ਮਾਰਿਆ ਵੀ ਮੈਂ ਜਦ ਬੀਜੇਪੀ 'ਚ ਚੱਲ ਜਾਵਾਂ ਅਤੇ ਮੈਨੂੰ ਇੱਕ ਤਾਂ ਚਲੋ ਠੀਕ ਹੈ ਵੀ ਉੱਥੇ ਤੁਹਾਡਾ ਬੇਸ ਤੁਸੀਂ ਸਮਝਦੇ ਹੋ ਵੀ ਉੱਥੇ ਨਵੇਂ ਬੰਦਿਆਂ ਨੂੰ ਚੱਕਦੇ ਆ, ਉੱਥੇ ਵੀ ਨਵੇਂ ਮੁੰਡਿਆਂ ਦੀ ਸਪੋਰਟ ਵੀ ਕਰਦੇ ਆ, ਮਤਲਬ ਵੈਸੇ ਹੋਰ ਵੀ ਕੋਈ ਕਾਰਨ ਜਾਂ ਕੋਈ ਨਾਰਾਜ਼ਗੀ ਜਾਂ ਕੋਈ ਲੱਗਦਾ ਕਿ ਮੇਰਾ ਭਵਿੱਖ ਚੰਗਾ ਏ, ਮੈਂ ਸੇਵਾ ਚੰਗੀ ਕਰ ਸਕਦਾ ਏ, ਤੁਸੀਂ ਇਹ ਬੀਜੇਪੀ ਕਿੱਦਾਂ ਜੁਆਇਨ ਕੀਤੀ, ਤੁਹਾਡੇ ਮਨ ਵਿੱਚ ਕੀ ਵਿਚਾਰ ਆ? ਸਰ ਜੀ ਦੇਖੋ, ਆਪਾਂ ਕੋਈ ਵੀ ਕੰਮ ਕਰਨਾ ਆ, ਉਹਦੇ ਵਾਸਤੇ ਆਪਾਂ ਨੂੰ ਪਾਵਰ ਚਾਹੀਦੀ ਹੈ, ਇਹ ਤਾਂ ਮੰਨਦੇ ਹੋ ਨਾ, ਬਿਨਾਂ ਪਾਵਰ ਤੋਂ ਕੰਮ ਨਹੀਂ ਕਰ ਸਕਦੇ। ਸੋ ਆਪਾਂ ਇਸ ਵਾਰ ਪਾਰਟੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਲੋਕਾਂ ਦੀ ਆਵਾਜ਼ ਆ, ਮੈਨੂੰ ਵੀ ਹਜੇ ਨਹੀਂ, ਕਿਉਂਕਿ ਮੇਰੀ ਵਾਰਡ ਦੇ ਲੋਕ ਚਾਹੁੰਦੇ ਆ ਕਿ ਜਿਹੜਾ ਵੀ ਦੁੱਖ ਸੁੱਖ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਸਾਡੇ 24 ਘੰਟੇ ਨਾਲ ਰਹਿੰਦਾ ਬੰਦਾ, ਉਹ ਇਸ ਵਾਰ ਸਾਡਾ ਕੌਂਸਲਰ ਹੋਵੇ, ਲੇਕਿਨ ਪਾਰਟੀ ਨੇ ਸਾਡੀ ਪੁਕਾਰ ਨਹੀਂ ਸੁਣੀ। ਸੋ ਲੇਕਿਨ ਜਿਹੜੀ ਬੀਜੇਪੀ ਪਾਰਟੀ ਆ, ਉਹਨਾਂ ਨੇ ਸਾਨੂੰ ਖੁਦ ਚੱਲ ਕੇ ਸਾਡੇ ਕੋਲ ਆ ਕੇ ਸਾਨੂੰ ਇਹ ਮੌਕਾ ਦਿੱਤਾ ਹੈ। ਠੀਕ ਹੈ, ਲੋਕ ਕਹਿੰਦੇ ਆ ਕਿ ਲੋਕਾਂ ਨੂੰ ਪਾਰਟੀ ਨਾਲ ਨਹੀਂ ਕੁਛ ਲੈਣਾ ਦੇਣਾ, ਲੋਕ ਕਹਿੰਦੇ ਆ ਕਿ ਆਪਾਂ ਇਸ ਵਾਰ ਤੁਹਾਨੂੰ ਆਪਣਾ ਕੌਂਸਲਰ ਬਣਿਆ ਦੇਖਣਾ ਚਾਹੁੰਦੇ ਹਾਂ, ਇਸ ਕਰਕੇ ਸਰ ਬਹੁਤ ਵਧੀਆ। ਨਵੇਂ ਜਵਾਨਾਂ ਦੀ ਨਵੀਂ ਸੋਚ ਹੈ, ਕਿਉਂ ਹਰ ਬੰਦਾ ਆਪੋ ਆਪਣੇ ਫੀਲਡ ਵਿੱਚ ਮਾਸਟਰ ਹੈ, ਜਿੱਦਾਂ ਸੁਭਾਸ਼ ਜੀ ਨੇ ਦੱਸਿਆ ਕਿ ਕੋਈ ਮੇਰਾ ਜਿਹੜਾ ਸੇਵਾਦਾਈ ਇੱਕ ਮਨ ਕਰਦਾ ਸੀ ਕਿ ਮੇਰਾ ਕੋਈ ਐਡਾ ਕੋਈ ਕਾਰੋਬਾਰ ਨੀਗਾ, ਮੈਂ ਇਸੇ ਲਾਈਨ ਨਾਲ ਜੁੜਿਆ ਹੈ। ਇੱਦਾਂ ਦੇ ਜਿਹੜੇ ਨੌਜਵਾਨ ਹੈ, ਸੇਵਾ ਦੀ ਜਿਨ੍ਹਾਂ 'ਚ ਭਾਵਨਾ ਹੈ, ਜੇ ਇੱਦਾਂ ਦੀ ਚੀਜ਼ ਲੈ ਕੇ ਆਪਾਂ ਆਉਂਦੇ ਹਾਂ, ਗਾਂਹ ਵੱਧਦੇ ਹਾਂ, ਅਤੇ ਲੱਗਦਾ ਜੀ ਵੀ ਜਿਹੜੀ ਯੰਗ ਮੈਨ ਪੀੜ੍ਹੀ ਹੈ, ਆਉਣ ਵਾਲੀਆਂ ਆਉਣ ਵਾਲੇ ਟਾਈਮ ਨੂੰ ਸਾਂਭਣਗੇ। ਹੁਣ ਤੁਹਾਡਾ ਜਿਹੜਾ ਵਾਰਡ ਹੈ, ਤੁਹਾਡੇ ਮਨ ਵਿੱਚ ਕੀ ਹੈ ਕਿ ਜੇ ਮੈਂ ਜਿੱਤ ਜਾਂਦਾ, ਜੇ ਮੈਨੂੰ ਟਿਕਟ ਮਿਲ ਜਾਂਦੀ ਹੈ, ਅਤੇ ਮੈਂ ਸਭ ਤੋਂ ਪਹਿਲਾਂ ਜਿਹੜੇ ਕੰਮ ਆਹ ਕਰਾਉਣੇ ਹੈ ਕਿ ਜਿਹੜੇ ਪਿਛਲੇ ਸਰਕਾਰਾਂ 'ਚ ਨਹੀਂ ਹੋਏ, ਉਹ ਤੁਹਾਡੇ ਕਿਹੜੇ ਕਿਹੜੇ ਤੁਹਾਡੇ ਟਾਰਗੇਟ ਹੈ? ਸਰ ਜੀ ਦੇਖੋ, ਲੋਕਾਂ ਦੀਆਂ ਤਾਂ ਕਾਫੀ ਡਿਮਾਂਡਾਂ, ਜਿਵੇਂ ਮੇਰੀ ਵਾਰਡ ਦੇ ਵਿੱਚ ਬਹੁਤ ਸਾਰਾ ਗੰਦਾ ਪਾਣੀ ਆ ਰਿਹਾ ਹੈ, ਸੀਵਰੇਜ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਈ ਜਗ੍ਹਾ 'ਤੇ ਲਾਈਟਾਂ ਲੱਗਣ ਵਾਲੀਆਂ, ਸੜਕਾਂ ਟੁੱਟੀਆਂ ਹੋਈਆਂ ਆ, ਢੱਕਣ ਟੁੱਟੇ ਹੋਏ ਆ ਸੀਵਰੇਜ ਦੇ, ਕਿਸੇ ਦੀ ਨੌਲੇਜ 'ਚ ਨਹੀਂ ਹੋਣੀ। ਲੇਕਿਨ ਮੇਰੇ 2 ਵਿਜ਼ਨ ਹੈ, ਮੈਂ ਜਿੱਤਣ ਤੋਂ ਬਾਅਦ ਜਿਹੜਾ ਸਾਡੇ ਰਾਮਾ ਮੰਡੀ ਦਾ ਮੇਨ ਸ਼ਮਸ਼ਾਨ ਘਾਟ ਹੈ, ਉਹਨੂੰ ਵਧੀਆ ਬਣਾਉਣਾ। ਉਹਦੀ ਹਾਲਤ ਇੰਨੀ ਖਸਤਾ ਆ, ਜਦਕਿ ਉਹਨੂੰ ਬਹੁਤ ਸਾਰੇ ਏਰੀਏ ਲੱਗਦੇ, ਭੂਲ ਮੰਡੀ ਉਹਨੂੰ ਲੱਗਦਾ, ਕਾਕੀ ਪਿੰਡ ਉਹਨੂੰ ਲੱਗਦਾ, ਪਿੱਛੇ ਏਕਤਾ ਨਗਰ ਉਹਨੂੰ ਲੱਗਦਾ ਆ, ਔਰ ਡੁਬੋਆ ਵੀ ਅੱਧਾ ਉਹਨੂੰ ਲੱਗਦਾ ਆ, ਉਹਨੂੰ ਵਧੀਆ ਬਣਾਉਣਾ। ਔਰ ਇੱਕ ਮੇਰਾ ਜਿਹੜਾ ਵਿਜ਼ਨ ਹੈ, ਇੱਕ ਮੈਂ ਬੱਚਿਆਂ ਵਾਸਤੇ ਫ੍ਰੀ ਟਿਊਸ਼ਨ ਸੈਂਟਰ ਖੋਲਾਂਗਾ ਜੀ। ਬਹੁਤ ਹੀ ਜਿੱਦਾਂ ਸੁਭਾਸ਼ ਜੀ ਤੁਹਾਡੇ ਮਨ ਵਿੱਚ ਹੈ ਕਿ ਮੈਂ ਪਹਿਲਾਂ ਸ਼ਮਸ਼ਾਨ ਘਾਟ ਦਾ ਕੰਮ ਕਰਨਾ ਹੈ ਜਾਂ ਮੈਂ ਲੋਕਾਂ ਦੀ ਸੇਵਾ ਕਰਨੀ ਹੈ, ਅਤੇ ਪਹਿਲਾਂ ਇਹ ਦੱਸੋ ਵੀ ਜਿਹੜੀ ਤੁਸੀਂ ਸੇਵਾ ਕਰਨੀ ਹੈ, ਤੁਸੀਂ ਕਿੱਦਾਂ ਦਾ ਮਨ ਬਣਾਏ ਆ ਕਿ ਮੈਂ ਇਸ ਤਰ੍ਹਾਂ ਲੋਕਾਂ ਵਿੱਚ ਵਿਚਰਾਂਗਾ ਅਤੇ ਇੱਦਾਂ ਮੈਂ ਲੋਕਾਂ ਦੀ ਸੇਵਾ ਕਰਾਂਗਾ, ਉਹ ਕੀ ਤੁਹਾਡਾ ਵਿਚਾਰ ਹੈ? ਸਭ ਤੋਂ ਪਹਿਲਾਂ ਤਾਂ ਮੈਂ ਜਿਹੜਾ ਆ 24 ਘੰਟੇ ਲੋਕਾਂ 'ਚ ਵਿਚਰਾਂਗਾ ਔਰ 24 ਘੰਟੇ ਅਵੇਲੇਬਲ ਰਹੂੰਗਾ। ਠੀਕ ਹੈ, ਕੋਈ ਵੀ ਮੈਨੂੰ ਜਦੋਂ ਵੀ ਯਾਦ ਕਰੇਗਾ ਮੈਂ ਉੱਥੇ ਪਹੁੰਚਾਂਗਾ। ਦੂਜੀ ਗੱਲ ਹੈ, ਕੌਂਸਲਰ ਬਣਨ ਤੋਂ ਬਾਅਦ ਮੈਂ ਕੋਈ ਆਪਣਾ ਦਫ਼ਤਰ ਨਹੀਂ ਬਣਾਊਂਗਾ, ਆਪਣੀ ਮੋਹਰ ਆਪਣੇ ਜੇਬ ਵਿੱਚ ਰੱਖੂੰਗਾ, ਪੈੱਨ ਹੱਥ 'ਚ ਰੱਖੂੰਗਾ, ਬੈਗ ਜਿਹੜਾ ਸਕੂਟਰੀ ਦੇ ਅੱਗੇ, ਅਤੇ ਗਲੀ ਗਲੀ ਘੁੰਮ ਕੇ ਲੋਕਾਂ ਦਾ ਕੰਮ ਕਰੂੰਗਾ। ਉਹ ਜਿਹੜਾ ਸਾਡੇ ਸ਼ਮਸ਼ਾਨ ਘਾਟ, ਉਹਦੇ ਵਿੱਚ ਬਹੁਤ ਸਾਰੀਆਂ ਜਿਹੜਾ ਅਜਾਦ ਤੁਹਾਡਾ ਹੋ ਗਿਆ ਕੰਮ ਕਰਨ ਦਾ ਤਰੀਕਾ ਕਿ ਮੈਂ ਇਸ ਤਰੀਕੇ ਨਾਲ ਕੰਮ ਕਰਾਂਗਾ, ਹੈ ਨਾ,
मैं घूमता फिर लोगों च विचरता रहूंगा। हुण दूजा तुसी कहिंदे हो कि मैं शमशान घाट भी वधिया तरीके नाल मैनेज करना उहनूं ਮੈਂ ਉਹਦਾ ਵੀ ਮੈਂ ਉਹ ਸਭ ਤੋਂ ਪਹਿਲਾਂ ਤੁਹਾਡੇ ਮਨ ਵਿੱਚ ਕੀ ਹੈ ਕਿ ਜੇ ਮੈਨੂੰ ਕੁਦਰਤ ਨੇ ਕਿਰਪਾ ਕੀਤੀ ਤੇ ਮੈਂ ਸਭ ਤੋਂ ਪਹਿਲਾਂ ਸ਼ਮਸ਼ਾਨ ਘਾਟ ਦਾ ਆਹ ਕੰਮ ਕਿਹੜੇ ਕੰਮ ਤੁਹਾਡੇ ਧਿਆਨ ਵਿੱਚ ਹੈ ਜਿਹੜੇ ਤੁਸੀਂ ਕਰਾਉਣੇ ਚਾਹੁੰਦੇ ਹੋ? ਸਰ ਦੇਖੋ ਸਭ ਤੋਂ ਵੱਡੀ ਗੱਲ ਇਹ ਹੈ ਕਿ ਹਰ ਬੰਦੇ ਨੇ ਮਰਨ ਤੋਂ ਬਾਅਦ ਉੱਥੇ ਜਾਣਾ ਹੈ, ਅਸਲੀ ਘਰ ਉਹੀ ਹੈ, ਠੀਕ ਹੈ। ਉਹਦੇ ਸਾਡੇ ਸ਼ਮਸ਼ਾਨ ਘਾਟ ਬਹੁਤ ਸਾਰੀਆਂ ਟੁੱਟੀਆਂ ਹੈ। ਇੱਕ ਤਾਂ ਉੱਥੇ ਕੁੰਡ ਦੇ ਨੰਬਰ ਲਗਾਏ ਜਾਣ, ਜਿੱਦਾਂ ਸ਼ਮਸ਼ਾਨ ਘਾਟ ਉੱਥੇ ਬੰਦਾ ਸੰਸਕਾਰ ਕਰ ਦਿੰਦਾ, ਪਤਾ ਨਹੀਂ ਲੱਗਦਾ ਕਿੱਥੇ ਕਿੰਨੇ ਸ਼ਮਸ਼ਾਨ ਉੱਥੇ ਸੰਸਕਾਰ ਕੀਤਾ, ਉਹਦੇ ਨੰਬਰ ਲਗਾਏ ਜਾਣੇ ਆ। ਦੂਜਾ ਸਰ ਜਿਹੜਾ ਵੇਸਤੇ ਸਮਾਨ ਹੁੰਦਾ ਮੁਰਦੇ ਬੰਦੇ ਦਾ, ਲੋਕੀ ਸੁੱਟ ਜਾਂਦੇ ਆ, ਉਹ ਆਪਾਂ ਪਲਾਨ ਕੀਤਾ ਕਿ ਇੱਕ ਵੱਡਾ ਸਾਰਾ ਉੱਥੇ ਕੁੰਡ ਬਣਾਇਆ ਜਾਏ ਤੇ ਉਹਦੇ ਵਿੱਚ ਉਹਦਾ ਜਿਹੜਾ ਉਹਦਾ ਵੀ ਸੰਸਕਾਰ ਵਿੱਚ ਕਰ ਦਿੱਤਾ ਜਾਵੇ ਔਰ ਉਹਨੂੰ ਵਿੱਚ ਸਾੜ ਦਿੱਤਾ ਜਾਵੇ ਤੇ ਜਿਹੜੀ ਵੇਸਟਿੰਗ ਨਾ ਉੱਥੇ ਸ਼ਮਸ਼ਾਨ ਘਾਟ 'ਚ। ਉਹ ਬੜੀ ਸਹੀ ਆ ਉਹਦਾ ਗੱਲ ਵੀ ਜਿੱਦਾਂ ਜਦੋਂ ਆਪਾਂ ਲੈ ਕੇ ਸ਼ਮਸ਼ਾਨ ਘਾਟ ਜਾਂਦੇ ਹਾਂ ਤੇ ਜਿਹੜਾ ਸਮਾਨ ਇੰਨਾ ਹੁੰਦਾ ਹੈ ਕਈ ਵਾਰੀ ਤੇ ਕੁਝ ਲੋਕ ਨਾਲ ਚਲਾ ਦਿੰਦੇ ਆ, ਕਈ ਵਾਰੀ ਉੱਦਾਂ ਹੀ ਉਹਨੂੰ ਸੁੱਟ ਦਿੰਦੇ ਆ ਵੇਸਟਿੰਗ, ਤੇ ਉਹ ਉੱਥੇ ਫਿਰ ਥੋੜ੍ਹਾ ਚੰਗਾ ਵੀ ਨਹੀਂ ਲੱਗਦਾ, ਫਿਰ ਕਈ ਉਹ ਕੁੱਤੇ ਘਰੀਸੀ ਫਿਰਦੇ ਆ ਕੋਈ ਕਿਸ ਤਰ੍ਹਾਂ ਹੀ। ਇਹ ਚੰਗੀ ਸੋਚ ਹੈ ਸੁਭਾਅ ਜੀ ਦੀ ਵੀ ਜਿਹੜਾ ਨਾਲ ਗੱਠੜੀ ਆਉਂਦੀ ਹੈ ਸਮਾਨ ਦੀ ਉਹਨੂੰ ਸਭ ਤੋਂ ਪਹਿਲਾਂ ਉਹਦਾ ਜਿਹੜਾ ਪ੍ਰਬੰਧ ਕਰਾਂਗੇ ਵੀ ਉਹਨੂੰ ਨਸ਼ਟ ਕਿੱਦਾਂ ਕੀਤਾ ਜਾਣਾ। ਇੱਕ ਗੱਲ ਮੁੱਖ ਦੀ ਇਹ ਹੈ ਵੀ ਉਹਨੂੰ ਧਿਆਨ ਵਿੱਚ ਕੰਮ ਟਾਰਗੇਟ ਕੀਤੇ ਆ ਕਿ ਮੈਂ ਕੰਮ ਕਿੱਦਾਂ ਕਰਨੇ ਆ, ਸਭ ਤੋਂ ਪਹਿਲਾਂ ਕਿਹੜੇ ਕੰਮ ਕਰਨੇ ਆ। ਜਿਹੜਾ ਇੱਕ ਕੰਮ ਕਰਨ ਵਾਲਾ ਬੰਦਾ ਉਹ ਇਵੇਂ ਹੀ ਸੋਚਦਾ ਹੈ ਕਿ ਮੈਂ ਪਾਵਰ 'ਚ ਆਉਣ 'ਤੇ ਜਾਂ ਮਹਾਰਾਜ ਕਿਰਪਾ ਕਰੇ ਤਾਂ ਮੈਂ ਆਹ ਕੰਮ ਸਭ ਤੋਂ ਪਹਿਲਾਂ ਕਰਾਂਗਾ। ਅਤੇ ਦੇਖੋ ਵੀਰਾਂ ਦੀ ਇਲੈਕਸ਼ਨ ਆਉਣ ਵਾਲੇ ਹੈ ਅਤੇ ਹੁਣ ਇਹ ਮੈਸੇਜ ਆਪਾਂ ਜਿਹੜਾ ਵੀਰਾਂ ਤੱਕ ਲੋਕਾਂ ਤੱਕ ਪਹੁੰਚਾਉਂਦੇ ਹਾਂ ਅਤੇ ਅੱਗੇ ਤਾਂ ਸਮਾਜ ਨੇ ਚੁਣਨਾ ਹੀ ਵੀ ਅਸੀਂ ਕਿਹੜੇ ਸਾਡੇ ਮਹੱਲੇ ਦਾ ਜਿਹੜਾ ਚੰਗੇ ਬੰਦੇ ਆ ਜਿਹੜੇ ਆਏ ਆ ਇਲੈਕਸ਼ਨ ਵਾਸਤੇ ਵੀ ਅਸੀਂ ਕਿਸ ਬੰਦੇ ਦੀ ਹਲਕਾ ਸਪੋਰਟ ਕਰਨੀ ਆ। ਇਸ ਵਾਰੀ ਅਸੀਂ 13 ਨੰਬਰ ਵਾਰਡ 'ਚੋਂ ਸਭ ਤੋਂ ਵੱਧ ਧਿਆਨ ਰੱਖਾਂਗੇ ਵੀ ਉੱਥੇ ਕਿਵੇਂ ਚੱਲ ਰਿਹਾ ਹੈ, ਕਿਵੇਂ ਲੋਕਾਂ ਦਾ ਕੀ ਕਹਿ ਰਹੇ ਆ। ਉਹ ਥੋੜ੍ਹਿਆਂ ਦਿਨਾਂ ਤੱਕ ਥੋੜ੍ਹੇ ਟਾਈਮ ਤੱਕ ਇਲੈਕਸ਼ਨ ਆ ਜਾਣਾ ਜੀ, ਫਿਰ ਤੁਹਾਡੇ ਵੀਰਾਂ ਤੱਕ ਉਹ ਵੀ ਅਸੀਂ ਸਾਰਾ ਕੁਝ ਲੈ ਕੇ ਆਵਾਂਗੇ। ਵਧੀਆ ਆਈ ਵੀ ਟਿਊਸ਼ਨ ਸੈਂਟਰ ਦੀ ਬੱਚਿਆਂ ਦੀ ਲੋੜ ਹੈ ਅਤੇ ਜਿਹੜੇ ਸੀਵਰੇਜ ਦੇ ਵੀ ਪਾਣੀ ਦੇ ਮਸਲੇ, ਇਹ ਵਾਕਿਆ ਹੀ ਬੜੇ ਲੋੜਵੰਦ ਗਰੀਬ ਪਰਿਵਾਰਾਂ ਲਈ ਹੈ। ਕੁਝ ਤਾਂ ਜੇ ਰਿਹਾਇਸ਼ ਹੀ ਨਾ ਚੰਗੀ ਹੋਏਗੀ ਤਾਂ ਉਹ ਗੱਲ ਅੱਗੇ ਕਿੱਦਾਂ ਚੱਲੇਗੀ। ਕੁਝ ਆਪਣੇ ਇਹਨਾਂ ਟਾਰਗੇਟ ਰੱਖੇ ਆ ਅਤੇ ਤੁਸੀਂ ਹੁਣ ਟਿਕਟ ਦੇ ਬਾਰੇ ਹਜੇ ਤੁਹਾਨੂੰ ਮਿਲ ਗਈ ਹੈ ਉਮੀਦ ਕਿ ਮੈਨੂੰ ਮਿਲ ਜਾਵੇਗੀ ਜਾਂ ਹਜੇ ਚੱਲ ਰਿਹਾ ਜੀ, ਕਿ ਜਾਂ ਤੁਸੀਂ ਵੈਸੇ ਸਪੋਰਟ ਲੈ ਕੇ ਕਾਲੀਆ ਸਾਹਿਬ ਦੀ ਜਾਂ ਸੈਂਟਰ ਵਿੱਚ ਵੀ ਸਰਕਾਰ ਹੈ, ਜਾਂ ਤੁਹਾਡਾ ਪਹਿਲਾਂ ਹੀ ਮਨ ਹੈ ਕਿ ਜਾਂ ਇਲੈਕਸ਼ਨ ਤੋਂ ਬਾਅਦ ਦਾ ਇਹ ਵਿਚਾਰ ਹੈ ਤੁਹਾਡਾ ਜੀ? ਸਰ ਜੀ ਮੈਂ ਕੰਮ ਆਪਣੇ ਸ਼ੁਰੂ ਕਰ ਦਿੱਤੇ ਆ, ਵਾਰਡ ਦੇ ਵਿੱਚ ਵਿਚਰਦਾ ਪਿਆ ਕੰਮ ਕਰ ਰਿਹਾ ਹਾਂ। ਬਾਕੀ ਜਿੱਥੋਂ ਤੱਕ ਟਿਕਟ ਦਾ ਆ ਉਹ ਤਾਂ ਪਾਰਟੀ ਨੇ ਦੇਖੋ ਜੇ ਜ਼ਿੰਮੇਵਾਰੀ ਲਾਉਂਦੀ ਆ ਤਾਂ ਮੈਂ ਨਿਭਾਉਣ ਲਈ ਪੂਰੀ ਤਰ੍ਹਾਂ ਤਿਆਰ ਹਾਂ। ਬਹੁਤ ਵਧੀਆ ਵੀਰ ਜੀ ਨੇ ਸੁਭਾਸ਼ ਜੀ ਨੇ ਆਪਣੇ ਟਾਰਗੇਟ ਚੁਣੇ ਪਏ ਆ ਵੀ ਮੈਂ ਜੇ ਜਿੱਤ ਜਾਂਦਾ ਹੀ ਮੈਂ ਸਭ ਤੋਂ ਪਹਿਲਾਂ ਜਿਹੜੇ ਇਹ ਕੰਮ ਕਰਾਂਗਾ, ਅਤੇ ਬਹੁਤ ਚੰਗੀ ਗੱਲ ਹੈ ਜੇ ਇੱਦਾਂ ਦੇ ਜਵਾਨ ਅੱਗੇ ਆਉਂਦੇ ਆ। ਕੋਈ ਇਹਨਾਂ ਨੂੰ ਪਤਾ ਵੀ ਹੈ ਕਿ ਸਪੋਰਟ ਮਗਰ ਹੈਗੀ ਹੈ ਕਿ ਚਲੋ BJP ਸਰਕਾਰ ਹੈ ਅਤੇ ਕਾਲੀਆ ਸਾਹਿਬ ਵੀ ਸਪੋਰਟ ਕਰਦੇ ਆ ਅਤੇ ਸਾਡੀ ਵੀ ਚਲੋ ਇਹੀ ਹੁੰਦੀਆਂ ਤਮੰਨਾ ਵੀ ਉਹ ਬੰਦਾ ਆਵੇ ਅੱਗੇ ਵੀ ਜਿਹੜਾ ਆਪਣੀ ਸਟੇਟ ਨੂੰ ਆਪਣੇ ਮਹੱਲਿਆਂ ਨੂੰ ਆਪਣੇ ਦੇਸ਼ ਨੂੰ ਲੈ ਕੇ ਅੱਗੇ ਜਾਣ ਵਾਲਾ ਹੋਵੇ। ਕਿ ਜੇ ਇੱਦਾਂ ਹੀ ਜੇ ਜਵਾਨ ਨਵੀਂ ਜਨਰੇਸ਼ਨ ਜਿਹੜੀ ਉੱਠੇਗੀ ਕਿ ਮੈਂ ਆਪਣੇ ਮਹੱਲਿਆਂ 'ਚ ਆਹ ਕੰਮ ਕਰਾਵਾਂਗਾ, ਮੇਰੀ ਆਹ ਤਮੰਨਾ ਹੈ, ਜੇ ਆਪਣਾ ਕੋਈ ਟਾਰਗੇਟ ਹੈਗਾ ਤਾਂ ਫਿਰ ਆਪਣੀ ਕਾਮਯਾਬੀ 100% ਹੈ। ਫਿਰ ਕੋਈ ਮਹਾਰਾਜ ਦੇਖਦਾ ਉੱਪਰ ਕਿ ਕਿਹੜਾ ਬੰਦਾ ਕੰਮ ਕਰਨ ਵਾਲਾ, ਉਹਨੂੰ ਮੌਕਾ ਦਿਓ। ਹੁਣ ਸੁਭਾਸ਼ ਜੀ ਤੁਸੀਂ ਆਪਣੀਆਂ ਬਾਗ ਨੂੰ ਜਾਂ ਆਪਣੇ ਦੇਸ਼ ਨੂੰ ਜਾਂ ਜਨਰੇਸ਼ਨ ਨੂੰ ਆਪਾਂ ਕਿਹੜਾ ਮੈਸੇਜ ਕੋਈ ਦੇਣਾ ਚਾਹੁੰਦੇ ਹਾਂ ਵੀ ਜਿਹੜਾ ਜਿਹੜੀ ਜਨਰੇਸ਼ਨ ਹੈ ਉਹ ਵੀ ਇਹ ਚੀਜ਼ਾਂ ਦਾ ਧਿਆਨ ਰੱਖੇ, ਲੋਕ ਵੀ ਧਿਆਨ ਰੱਖਣ, ਕੋਈ ਕਿਹੜਾ ਮੈਸੇਜ ਕੋਈ ਇੱਦਾਂ ਦਾ ਹੈ ਵੀ ਜਿਹੜਾ ਆਪਾਂ ਦੇਣਾ ਚਾਹੁੰਦੇ ਹਾਂ ਜੀ ਲੋਕਾਂ ਨੂੰ? ਦੇਖੋ ਇੱਕ ਤਾਂ ਆਪਣੇ ਜਿਹੜੇ ਨੌਜਵਾਨ ਆ ਨਾ ਅੱਜ ਨਸ਼ੇ ਦੀ ਜਕੜ ਦੇ ਵਿੱਚ ਬੁਰੀ ਤਰ੍ਹਾਂ ਆ ਚੁੱਕੇ ਆ, ਉਹਦਾ ਕਾਰਨ ਹੈਗੀ ਬੇਰੁਜ਼ਗਾਰੀ। ਬੱਚਿਆਂ ਦਾ ਵੀ ਉਹ 'ਚ ਕੋਈ ਗਲਤੀ ਨਹੀਂ ਬੇਰੁਜ਼ਗਾਰੀ, ਪਰ ਫਿਰ ਵੀ ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਆਪਣਾ ਜਿਹੜਾ ਧਿਆਨ ਆ ਗੇਮਾਂ ਵੱਲ ਲਗਾਓ, ਕੋਈ ਸਮਾਜ NGO ਬਣਾਓ, ਸਮਾਜ ਭਲਾਈ ਦੇ ਕੰਮ ਕਰੋ,
चाहे तुहानू प्राइवेट ही नौकरी मिलती है, चाहे 7,000 च मिलती है, चाहे 10,000 च मिलती है, काम करो ता जो तुहाडा मन है जिहड़ा चंगे कम्मां वल नूं लगे, ता जो जे क्योंकि वेला मन शैतान दा घर हुंदा, नशे जिहड़ा कोड है, जदों कि नशा जिहड़ा बच्चा करदा ना वह तो इस संसार तो चल जाता, पर उहदे मां प्यो ते की बीतदी है उहनां नूं ही पता हुंदा। सो मैं सारे नौजवानों अगे बेनती है कि अपना जिहड़ा समां जिम जाओ, कोई गेम करो, और समाज भलाई जिहड़ा बचदा समां समाज भलाई नूं दिओ, ते रहिंदे रहिंदे अपना रुजगार कोई काम जिहड़ा वी तुहानूं काम मिलदा उह करो। बहुत वधिया सुभाष जी, अपने इरादे लै के, मजबूत इरादे लै के इन्होंने तैयारी कर रहे हैं, बच्चों प्रति महल्या प्रति सारा कुछ उन्होंने हिसाब लाया, तो बहुत चंगी गल है। बार बार आप यही कहने भी जेडे नवी जनरेशन है इन्हों मौका मिलना चाहिए ही जोड़ा काम करना, तो मैं भी अपने चैनल वालों लाइव पंजाब न्यूज़ वालों भी वीरदार साम वालों इन्हों का अं वेलकम भी करते हैं कि जी अपनी आवाज़ मीडिया राही लोगों तक पहुँचानी चाहते हैं, तो असी लाइव पंजाब न्यूज़ वालों जो भी साड़ी जिम्मेवारी असी अपनी निभावे। इदा ही मैं होर वीर भी बेनती करता कि जेडे कोई समाज वास्ते चंगे मैसेज देना चाहते हैं, लाइव पंजाब न्यूज़ उन्हों का वेलकम करती है, जिड़ी देश अपन महल्या नौजवानों ल जिहड़े नवे बच्चे है इन्हां लई भलाई का काम जां बच्चों वास्ते कोई स्टडी का कोई ब्याह का जिहड़ा भी कोई भलाई का काम समाज लई है जिहड़ा देश नूं अगे लिजा सकदा लोकां दी हैल्प कर सकदा, लाइव पंजाब न्यूज़ दी टीम उन्हां दा जिया करती है। इन्हां नाल ही असीं अज तुहाडी गल सुभाष जी नाल कराई है, अगे असीं लड़ीवार तुहाडी फिर दोबारा असीं सुभाष जी नाल गल करावांगे कि इन्होंने इन्ने टाइम विच की किया ते हुण अगे की करना चाहते हैं, कि पिछले टाइम विच इन्होंने किहड़े-किहड़े काम किए हैं, ते अगली इंटरव्यू विच असीं तुहानूं थोड़े दिनों का जिहड़ा भी विच काम करके आउणगे ते तुहाडे तक पहुंचावांगे भी जिस बंदे का 10 या 12 दिनों विच इह काम करन दा टारगेट उन्होंने मिथिया कि हर हफ्ते मैं काम करना नवे तो नवा, ते ऐदा असीं लड़ीवार तुहाडे नाल वीरां नूं मिलाउंदे जावांगे। धन्नवाद बहुत बहुत लाइव पंजाब न्यूज़ दी टीम वल्लों सारिआं स्रोतिआं दा धन्नवाद। वाहिगुरू जी का खालसा, वाहिगुरू जी की फतह। बहुत बहुत धन्नवाद।